बहुत ही सत्कारयोग किसान वीरो तुहाडा साडे यूट्यूब चैनल उत्तम खेती दे विच स्वागत है। मैं डॉक्टर अमरीक सिंह जिला सिखलाई अफसर गुरदासपुर। जिवें कि तुहानू पता ही है कि असी वख-वख समें ते वख-वख विशे नाल संबंधित जानकारी तुहाडे नाल सांझी करदे रहिंदे आ। सो अज ही पिंड तत्तले ब्लाक गुरदासपुर दे विच आए हैं। इत्थे साडे नाल अज डॉक्टर रविंदर कुमार रविंदर सिंह जी ब्लॉक खेतीबाड़ी अफसर गुरदासपुर, डॉक्टर दिलराज सिंह खेतीबाड़ी विकास अफसर सिखलाई, परमजीत सिंह खेतीबाड़ी विस्तार अफसर, डॉक्टर जगमीत सिंह ब्लॉक टेक्नोलॉजी मैनेजर, ते साडे समूह जिहड़े किसान ने इस पिंड दे ने गांव बधू किसान ने। इस पिंड की खासियत यह रही है कि पिछले समय दौरान पिछले 2 सालों तो इस पिंड दे विच जिहड़ी मल्चिंग टेक्नीक है जिहनूं आपां सरफस सीडिंग भी कहिंदे आ, हुण उस तकनीक दे नाल काफ़ी एरिए दे विच जिहड़ी आ उह कणक दी बिजाई कीती गई सी। इस पिंड दा एरिया जिहड़ा वा उह 300 एकड़, तकरीबन 300 एकड़ आ। उहदे विचों 200 एकड़ दे विच इहनां ने जिहड़ी बिजाई कीती, बहुते किसान इत्थे साडे नाल जिन्हां ने कि पहली वारी बिजाई कीती। कुछ जिमीदारां ने पिछले साल कुछ 2-3 किलियां दे विच बीज के उस तो वेख के फिर इन्होंने काफ़ी एरिया वधाया। ऐरकी भी वधन की आस है, काफ़ी अलग अलग एरिया काफ़ी दसिया इन्होंने। सो साडे नाल सतनाम सिंह, हरदीप सिंह, जगदीश सिंह, नरिंदर सिंह किसान ने जिन्होंने कि 2.5 एकड़ तो लैके 18 एकड़ तक भी जिहड़ी बिजाई की है। सो इन्हां दे आपां तजर्बे अज सुनते हैं भी इन्हां दा की तजर्बा रहा। सो तुहाडा बहुत बहुत धन्यवाद जी। सो सतनाम सिंह नाल गल करते हैं आप। पहला सतनाम सिंह, एक दसो कि आप पहली बारी किवें जी शुरुआत किवें हुई है पिंड विच? सुबह सर साडे पिंड विच जिहड़ा किसान सिंह सरदूर सिंह होणे उन्होंने पहला 2-3 साल पहले ट्रायल किया इस तकनीक का, तो उदों वेख वेख के 2-3 किसान होर वधे अगों, उन्होंने वेख के अभी इस साल जरा इसी तकनीक बनाई है जी। ओके, ये आप बिजाई जी कि मतलब कि जो जी झोने की कटाई हो जाती है उस तो बाद जो झोने का उपरला फूस आनू जाते खिलाड़ लिया जाता है, खिलाड़े ना भी हो उदा मल्चर जी दूसरी मल्चर तकनीक है, मल्चर जो मल्चर मिलता कि दूजी यूनिवर्सिटी वो सबसिडी मिलता पाया ना, तो वैसे ही हो जाता वा। अच्छा, जे आप कटना बीज नहीं हो तो जो उपरला जो फूस वा कणक का जो हों फराटा जहाँ खिलाड़ना पैंता वा, वो खिलाड़ के बीज दे के मुझे कणक का बीज दे के उपर, उस तो बाद जो कटर फेर के तो जो पानी लगाता जाता तो जो 5-6 दिन बाद कणक उग पैंदी। जे वत्र हो जे वत्र ज़्यादा हो तो फिर पानी लाने की लड़ नहीं पैंती। लड़ नहीं है, हाँ जी। ये जो बीज है जी आप खाद आ खाद जी पानी कि पहला पा दी कि बाद पाँगे आप? सर DAP के नाल भी बीज नाल, हाँ जी। बाकी यूरिया यूरिया दूसरे बीज कितना पाया? बीज सर 40 किलो पाया जी, 35-40 किलो कामयाब। सो ये इन्होंने ये दसिया कि जी साड़ी बिजाई का जो तरीका वा कि वह कटाई तो बाद वत्र काफ़ी है, जेकर वत्र काफ़ी है तो फिर तो कोई प्रॉब्लम नहीं है, वो बीज छटा देख के तो बाद जो कटर फेरता जहाँ जो मल्चर बेचता। सर हरदीप सिंह जी, हरदीप सिंह जी तुम किन्ने किले बीजी सी? अभी सर 6 किले था। 6 किले? हाँ जी। तुम इस मेन मुख फायदा की लगा? फायदा सर ये है भी जी खेचर आ ट्रैक्टर ने वाहनी है वो वाला खर्चा बच जाता। अच्छा, तो बाकी ठीक है, बूटा कणक चंगा करती है। अच्छा जी। सो ये होर तुम कि मतलब पानी का कि फर्क लगा? ये पानी सर जे तो पहला वत्र है फिर तो लोड़ ही नहीं पैंदी। अच्छा, जे वत्र घट आ तो फिर लाना पैंदा, तो बाद जो बारिश पै जाती है तो फिर दिक्कत थोड़ी जी आती है भी उत्थे जो पानी खड़ जाए तो मुड़ के उगदी नहीं, हो जाएगा नीवा थान जिदा हो गया। अच्छा, उत्थे उगदी नहीं, बाकी ठीक। बाकी ठीक है। हाँ जी। जे मान लो तुहाडा कोई बिजाई कर दी आ मीह पै गया वा, हाँ जी, फिर उत्थे कोई प्रॉब्लम आएगी? हाँ सर, जे पानी ना लाइए फिर तो कोई प्रॉब्लम नहीं आएगी, तो जे अं पानी ला लीए दोबारा तो फिर दिक्कत आएगी। फिर आएगी, हाँ, ज़्यादा पानी? हाँ जी, ज़्यादा आए पानी लगे। ठीक है, हाँ जी। चलो ये वधिया वा, इहदा मतलब कि तुहाडी जिहड़ी आ पानी की बचत होंदी आ, हाँ जी, लेबर की बचत होंदी आ, हाँ जी, ते अग नहीं लगदी हैगी? अग नहीं लगदी सर, है ना। हाँ जी, मेन साडा कंसर्न जिहड़ा वा भी पराली नूं अग ना लगे। हाँ जी, चलो वधिया। मेन खर्चा भी सर काफ़ी बचता। अच्छा जगदीश सिंह, एक दिता इन्होंने सतनाम सिंह ने हरदीप सिंह ने दसाया कि अं काफ़ी यदा जरा वा वो बचत हो जाती है। हाँ जी सर, ताे मुताबक की ये होर की इस तू अलावा फायदे है?
ਹੋਰ ਸਰ ਇਹਦਾ ਫਾਇਦਾ ਇਹੋ ਹੀ ਆ ਵੀ ਜਿਹੜੀ ਇਹ ਜ਼ਮੀਨ ਆ ਨਾ ਇਹਦਾ ਲੈਵਲ ਜਿਹੜਾ ਬਿਲਕੁਲ ਜ਼ੀਰੋ ਲੈਵਲ ਚਾਹੀਦਾ ਜੇ ਅਸੀਂ ਪਾਣੀ ਲਾਉਂਦੇ ਵੀ ਹਾਂ ਕਣਕ ਬੀਜ ਕੇ ਕਿਤੇ ਨੀਵੇਂ ਉੱਚਾ ਬੀਜਦਾ ਅਤੇ ਪਾਣੀ ਬਿਲਕੁਲ ਜਿਹੜਾ ਥੋੜ੍ਹਾ ਥੋੜ੍ਹਾ ਲੱਗੇ ਓਕੇ ਹਾਂ ਜੇ ਨੀਵੇਂ ਥਾਂ ਆ ਉੱਥੇ ਕਣਕ ਨਹੀਂ ਉੱਗਣੀ ਅੱਛਾ ਇਹੋ ਪ੍ਰੋਬਲਮ ਉਹ ਜਿਹੜੀ ਜਿੱਥੇ ਕੋਈ ਉੱਚੀ ਨੀਵੀਂ ਥਾਂ ਵਾ ਜਿੱਥੇ ਪਾਣੀ ਖਲੋ ਗਿਆ ਵਾ ਉੱਥੇ ਜਿੰਨਾ ਲੈਵਲ ਵੱਧ ਤੋਂ ਵੱਧ ਹੋਏਗਾ ਮੇਰੇ ਖਿਆਲ ਹੁਣ ਲਗਭਗ 70% ਜਿਹੜੀ ਆ ਜਿਹੜੇ ਖੇਤ ਆ ਹਾਂਜੀ ਉਹ ਪੱਧਰੇ ਹੋਏ ਹੀ ਆ ਹਾਂਜੀ ਕੋਈ ਹੋਏਗਾ ਜਿਹੜਾ ਲੇਜ਼ਰ ਲੈਵਲਿੰਗ ਨਹੀਂ ਹੋਈ ਮੇਰੇ ਖਿਆਲ ਲਗਭਗ ਸਾਰੇ ਬਾਕੀ ਇਹ ਬਹੁਤ ਵਧੀਆ ਸਕੀਮ ਬਾਕੀ ਬਹੁਤ ਇਹਦੇ ਨਾਲ ਇੱਕ ਗੱਲ ਦੱਸੋ ਕਿ ਜਿਹੜੀ ਤੁਹਾਡੀ ਕੋਰੇ ਦਾ ਵਹਿਮ ਕਰਕੇ ਅਸੀਂ ਕਹਿੰਦੇ ਹਾਂ ਵੀ ਕੋਰੇ ਦਾ ਜੀ ਬਹੁਤ ਪੈਂਦਾ ਅਤੇ ਕੋਰੇ ਦਾ ਅਸਰ ਹੁੰਦਾ ਵਾ ਕਿ ਕੋਰੇ ਦਾ ਅਸਰ ਪਿਆ ਕੋਈ ਨਹੀਂ ਜੀ ਨਹੀਂ ਫਰਵਰੀ ਜਨਵਰੀ ਫਰਵਰੀ ਮਹੀਨੇ ਨਹੀਂ ਕੋਈ ਫਰਕ ਨਹੀਂ ਨਹੀਂ ਕੋਈ ਫਰਕ ਨਹੀਂ ਓਕੇ ਇਹਦਾ ਜਿਹੜਾ ਝਾੜ ਦੇ ਉੱਤੇ ਝਾੜ ਵੀ ਠੀਕ ਆ 20 ਕੁਇੰਟਲ ਤੋਂ ਝਾੜ ਮਰਦਾ ਨਹੀਂ ਹਾਂ 20 ਕੁਇੰਟਲ ਦੇ ਐਵਰੇਜ ਨਹੀਂ ਆਮ ਕਰਕੇ ਕੀ ਹੁੰਦਾ ਵਾ ਕਿ ਇਹ ਜਦੋਂ ਕਿੰਨੇ ਆਪ ਛੱਟਾ ਦੇਣਾ ਵਾ ਹਾਂਜੀ ਅਤੇ ਸਵਾਲ ਇਹ ਕਈ ਫਾਰਮਰ ਕਰਦੇ ਆ ਕਿ ਇਹ ਡਿੱਗ ਪਊਗੀ ਹਾਂਜੀ ਜੇ ਉੱਪਰ ਬੀ ਉੱਪਰ ਹੁੰਦਾ ਹਾਂਜੀ ਕੀ ਇਹ ਤੁਹਾਡੇ ਕੋਈ ਸਮੱਸਿਆ ਤਾਂ ਨਹੀਂ ਹੋਈ ਕੋਈ ਨਹੀਂ ਇਹ ਨਹੀਂ ਡਿੱਗੀ ਪਿਛਲੀ ਯਾਰ ਕਣਕਾਂ ਬਾਕੀ ਡਿੱਗ ਪਈਆਂ ਇਹ ਨਹੀਂ ਡਿੱਗੇ ਨਹੀਂ ਡਿੱਗੀ ਹਾਂ 20-35 ਕਿਲੋ ਪਾਓ 35 ਕਿਲੋ ਬੀ ਪਾਓ ਨਹੀਂ ਡਿੱਗਦੀ ਓਕੇ ਹਾਂਜੀ ਹੋਰ ਇਸ ਤੋਂ ਇਲਾਵਾ ਤੁਹਾਡਾ ਕੋਈ ਹੋਰ ਬਾਕੀ ਠੀਕ ਆ ਜੀ ਗਾਂਹ ਗਾਂਹ ਫਿਰ ਦੋ ਵਜੇ ਮਰਚਣਗੇ ਠੀਕ ਰਹਿਣਗੇ ਐਰਕੀ ਤੁਹਾਡੇ ਪਿੰਡ 'ਚ ਕਿਵੇਂ ਆ ਐਰਕਾ ਠੀਕ ਰਹੀ ਹੈ ਨਹੀਂ ਐਰਕੀ ਹੁਣ ਜਿਹੜਾ ਚੱਲਣਾ ਹੁਣ ਕੰਮ ਗਾੜੀਆਂ ਵੇਖੋ ਜੀ ਸਮੇਂ ਹਿਸਾਬ ਨਾਲ ਓਕੇ ਹਾਂ ਸਤਨਾਮ ਸਿੰਘ ਇੱਕ ਗੱਲ ਦੱਸੋ ਹੁਣ ਵੀ ਆਮ ਕਰਕੇ ਹੁੰਦਾ ਕੀ ਹੈ ਕਿ ਅਸੀਂ ਕਣਕ ਹੁਣ ਬੀ ਆਪਣੀ ਝੋਨਾ ਲਾਤਾ ਹੁਣ ਹਾਂਜੀ ਠੀਕ ਹੈ ਫਿਰ ਕਣਕ ਬੀਜ ਦੇਣੀ ਬਾਅਦ 'ਚ ਹਾਂਜੀ ਕਣਕ ਬੀਜਣ ਤੋਂ ਬਾਅਦ ਫਿਰ ਕਟਾਈ ਕਰਨੀ ਉਹਦੀ ਕਣਕ ਦੀ ਕਟਾਈ ਕਰਨੀ ਹੈ ਹਾਂਜੀ ਹਾਂਜੀ ਉਹਦੇ ਵਿੱਚ ਪਰਾਲੀ ਪਈ ਆ ਆਮ ਕਰਕੇ ਕਿਉਂਕਿ ਇਸ ਵਾਰੀ ਜਿਹੜਾ ਵਾ ਕਣਕ ਦੇ ਨਾੜ ਨੂੰ ਬਹੁਤ ਸਾਰੀ ਅੱਗ ਪੰਜਾਬ ਦੇ ਵਿੱਚ ਲੱਗੀ ਹੈ ਠੀਕ ਕੀ ਆਪਣੀ ਜਿਹੜੀ ਆ ਉਹ ਪਰਾਲੀ ਨੂੰ ਆਪਾਂ ਬਚਾਇਆ ਜਿਹੜੇ ਵਿੱਚ ਪਈ ਸੀ ਸਰ ਜਦੋਂ ਆਪਾਂ ਸਿੰਚਾਈ ਕਰਦੇ ਹਾਂ ਕਣਕ ਬੀਜੀ ਗਈ ਆ ਕਣਕ ਜਦੋਂ ਕਣਕ 'ਤੇ ਜਿਹੜਾ 25-30% ਜਿਹੜੀ ਕਣਕ ਜੀ ਪਰਾਲੀ ਜਿਹੜੀ ਆ ਉਹ ਜਦੋਂ ਪਹਿਲੇ ਪਾਣੀ ਨਾਲ ਖਤਮ ਹੋ ਜਾਂਦੀ ਆ ਜਦੋਂ ਕਣਕ ਜਦੋਂ ਗਿੱਲੀ ਹੋ ਜਾਂਦੀ ਹੈ ਪਰਾਲੀ ਉਹ ਆਪਣੇ ਆਪ ਜਿਹੜੀ ਆ ਡੈਡ ਹੋ ਜਾਂਦੀ ਮਤਲਬ ਖਤਮ ਹੋ ਜਾਂਦੀ ਆ ਤਾਂ ਉਸ ਤੋਂ ਬਾਅਦ ਵੀ 3-4 ਪਾਣੀ ਲੱਗਦੇ ਹੀ ਲੱਗਦੇ ਕਣਕ ਨੂੰ ਤਾਂ 3-4 ਪਾਣੀਆਂ ਦੇ ਵਿੱਚ ਜਿਹੜੀ ਕਣਕ ਦੀ ਪਰਾਲੀ ਉਹ ਖਤਮ ਹੋ ਜਾਂਦੀ ਆ ਠੀਕ ਆ ਉਸ ਤੋਂ ਬਾਅਦ ਜੇ ਮਤਲਬ ਤੂੜੀ ਜਦੋਂ ਕਣਕ ਵੱਢੀ ਜਾਂਦੀ ਆ ਤੂੜੀ ਬਣਾ ਲੈਂਦੇ ਹਾਂ ਆਪਾਂ ਤੂੜੀ ਬਣਾਉਣ ਤੋਂ ਬਾਅਦ ਜੇ ਕਣਕ ਕੁਝ 4-5% ਜਿਹੜੀ ਪਰਾਲੀ ਦਾ ਨਿਸ਼ਾਨ ਉਹ ਲੱਭਦਾ ਬਸ ਬਾਕੀ ਦੀ ਪਰਾਲੀ ਜਿਹੜੀ ਉਹ ਲੱਗੀ ਰਹਿੰਦੀ ਥੱਲੇ ਫਿਰ ਉਹਨੂੰ ਉਸ ਤੋਂ ਬਾਅਦ ਹਰੀਆਂ ਆਉਂਦੀਆਂ ਤਵੀਆਂ ਦੌੜ ਪਾ ਲਓ ਜਾਂ ਪਾੜ ਪਾ ਲਓ ਪਾੜ ਪਾ ਕੇ ਭਰਦੀ ਦੀ ਪੈਲੀ ਉਹ ਖੱਬ ਲੱਭਦੀ ਨਹੀਂ ਪਰਾਲੀ ਲੱਭਦੀ ਨਹੀਂ ਹਾਂਜੀ ਹੁਣ ਆਮ ਕਰਕੇ ਇੱਕ ਹੋਰ ਕਿਸਾਨ ਜਿਹੜੇ ਕਿਸਾਨ ਸਵਾਲ ਕਰਦੇ ਆ ਕਿ ਜਦੋਂ ਆਪਾਂ ਨਾੜ ਵਿੱਚ ਵਧਦੇ ਜਾਂ ਕੋਈ ਚੀਜ਼ ਵਧਦੇ ਹਾਂ ਜਦੋਂ ਆਪਾਂ ਝੋਨੇ ਦੇ ਕੱਦੂ ਕਰਦੇ ਹਾਂ ਤਾਂ ਉੱਪਰ ਤਾਰ ਆਉਂਦਾ ਵਾ ਕੋਈ ਇਹੋ ਜਿਹੀ ਸਮੱਸਿਆ ਵੀ ਹੁੰਦੀ ਹੈ ਤੁਹਾਨੂੰ ਸਰ ਦਿੱਕਤ ਥੋੜ੍ਹਾ ਤਾਂ ਆਉਂਦੀ ਜੇ ਹਵਾ ਚੱਲਦੀ ਹੋਏ ਤਾਂ ਉਸ ਟਾਈਮ ਹਵਾ ਨਾਲ ਚੱਲਦੀ ਆ ਉਹ ਤਾਂ ਮਰਲੇ ਉਹ ਤਾਂ ਆ ਸਕਦੀ ਹੈ ਉੱਦਾਂ ਸਾਨੂੰ ਤਾਂ 8-10 ਸਾਲ ਹੋ ਗਏ ਕਦੀ ਨਾ ਕਦੀ ਲਾਈ ਝੋਨੇ ਵਾਲਾ ਲਾਈ ਅੱਗ ਲਾਈ ਨਾ ਕਦੀ ਕਣਕ ਨਾੜ ਨੂੰ ਅੱਗ ਲਾਈ ਆ ਕਣਕ ਦਾ ਨਾੜ ਜਿਹੜਾ ਜਦੋਂ ਨਾਲ ਅੱਗ ਲਗਾਈਦੀ ਆ ਉਹ ਨਿੱਕੀ ਜਿਹੀ ਗੁੱਦੀ ਰਹਿ ਜਾਂਦੀ ਸਗੋਂ ਉਹ ਗੁੱਦੀ ਸਗੋਂ ਦੂਜੇ ਨਾੜ ਨਾਲੋਂ ਵੱਧ ਧਰਦੀ ਆ ਠੀਕ ਜਿਹੜਾ ਕਿ ਜਿਹੜਾ ਵਾਹਿਆ ਹੋਇਆ ਨਾੜ ਆ ਉਹ ਕਣਕ ਦਾ ਨਾੜ ਲੰਮਾ ਹੁੰਦਾ ਵਾ ਉਹ ਸਗੋਂ ਘੱਟ ਤਰਦਾ ਕਿਉਂਕਿ ਉਹ ਦੱਬਿਆ ਜਾਂਦਾ ਪੈਰਾਂ ਦੇ ਵਿੱਚ ਆ ਕੇ ਜਾਂ ਕੱਦੂ ਦੇ ਵਿੱਚ ਸੁਹਾਗੇ ਥੱਲੇ ਦੱਬਿਆ ਜਾਂਦਾ ਜਿਹੜੀ ਗੁੱਦੀ ਸਗੋਂ ਅੱਗ ਲੱਗੀ ਹੋਈ ਕਣਕ ਨੂੰ ਉਹ ਸਗੋਂ ਵੱਧ ਧਰਦੀ ਆ ਇਹ ਕੋਈ ਦਿੱਕਤ ਨਹੀਂ ਆਉਂਦੀ ਐਰ ਕੀ ਜਿਹੜਾ ਮੌਸਮ ਬੜਾ ਰਿਵਰਸ ਰਿਹਾ ਮੌਸਮ ਭੈੜਾ ਰਿਹਾ ਉਹਦੇ ਵਿੱਚ ਆਪਣੀ ਕਿਵੇਂ ਰਹੀ ਝਾੜ ਦਾ ਕਿਵੇਂ ਰਿਹਾ ਕਣਕ ਦਾ ਝਾੜ ਤਾਂ ਠੀਕ ਰਿਹਾ ਸਾਡਾ ਸਾਡੇ 19-20 ਕੁਇੰਟਲ ਲਗਭਗ ਕਣਕ ਦਾ ਝਾੜ ਰਿਹਾ ਸੀ ਸਾਡਾ ਅੱਛਾ ਤੁਹਾਡੀ ਟੋਟਲ ਕਿੰਨੀ ਪੈਲੀ ਆ ਸਾਡੇ 25 ਕਿੱਲੇ ਖੇਤੀ ਸਾਡੇ 25 ਕਿੱਲਿਆਂ ਦੇ ਵਿੱਚੋਂ ਕਿੰਨੀ ਇਹ 25-27 ਕਿੱਲੇ ਵੇਖ ਬਾਕੀ ਸਰ ਅਸੀਂ ਦੂਜੀ ਕੁਝ ਸਰੋਂ ਬੀਜੀ ਕੁਝ ਅਸੀਂ ਸੁਪਰ ਸੀਡ ਨੇ ਸਰੋਂ ਨਹੀਂ ਆਪਾਂ ਇੱਦਾਂ ਬੀਜੀ ਸਰੋਂ ਨਹੀਂ ਜਿੱਦਾਂ ਬੀਜੀ ਸਰੋਂ ਵੀ ਅੱਜ ਬੀਜ ਕੇ ਦੇਖਿਓ ਠੀਕ ਸਭ ਤੋਂ ਵੱਡਾ ਫਾਇਦਾ ਇਹੋ ਜੇ ਇੱਕ ਜਿਹੜਾ ਛੋਟੇ ਜ਼ਮੀਨਦਾਰ ਟਰੈਕਟਰ ਮਤਲਬ ਪਿੰਡ ਦੇ ਵਿੱਚ 80% ਜਿਹੜੇ ਛੋਟੇ ਨੇ ਅਤੇ ਛੋਟੇ ਸੰਦਾਂ ਨਾਲ ਜਿਹੜਾ ਕੰਮ ਵਧੀਆ ਹੋ ਜਾਂਦਾ ਬਿਜਾਈ ਬਿਜੂ ਹੋ ਜਾਂਦੀ ਵਧੀਆ ਬਿਲਕੁਲ ਬਿਲਕੁਲ ਹੁਣ ਇੱਕ ਗੱਲ ਹੋਰ ਇਹ ਹੁੰਦੀ ਹੈ ਕਿ ਜਿਹੜੀ ਅੱਜ ਕੱਲ੍ਹ ਬੇਲਿੰਗ ਬਹੁਤ ਜ਼ਿਆਦਾ ਚੱਲਦੀ ਪਈ ਆ ਹਾਂਜੀ ਜਿਹੜੇ ਉਹ ਗੱਠਾ ਹੀ ਬਣਾਉਂਦੇ ਹਾਂਜੀ ਕੀ ਉਹ ਫਾਇਦੇਮੰਦ ਆ ਜਾਂ ਇਹ ਫਾਇਦੇਮੰਦ ਆ ਸਰ ਬੇਲਰ ਦਾ ਫਾਇਦਾ ਤਾਂ ਵਾ ਜੀ ਜੇ ਮੌਕੇ 'ਤੇ ਮਿਲ ਜੇ ਅਤੇ ਇੱਕ ਤਾਂ ਪਲੱਸ ਪੁਆਇੰਟ ਇਹਦਾ ਇਹ ਹੈ ਜੀ ਵਿੱਚ ਬਾਈ ਅਸੀਂ ਵਿੱਚ ਬਾਈ ਅਤੇ ਇੱਕ ਅੱਜ ਮੀਟਰ ਕੀ ਸਾਡੇ ਜਿਹੜੇ ਮਿੱਤਰ ਕੀਟ ਆ ਉਹ ਬਚੇ ਰਹਿਣਗੇ ਅਤੇ ਉਪਜਾਊ ਸ਼ਕਤੀ ਜ਼ਮੀਨ ਦੀ ਵੱਧਦੀ ਹੈ ਜੀ ਅਤੇ ਝਾੜ ਦਾ ਫਰਕ ਜੀ ਝੋਨੇ ਦੇ ਤੁਸੀਂ ਆਪ ਹੀ ਅਸੀਂ ਤੁਹਾਡੇ ਵਾਂਗ ਉੱਥੇ ਅੱਖੀ ਵੇਖਿਆ ਫਰਕ ਆ ਜੀ ਲੱਭਦਾ ਝੋਨੇ ਦਾ ਫਰਕ ਨਹੀਂ ਹੁਣ ਜੇ ਮੰਨ ਲਓ ਤੁਹਾਨੂੰ ਬੇਲਰ ਵਾਲਾ ਆਉਂਦਾ ਤੁਹਾਨੂੰ ਕਹਿੰਦਾ ਮੈਂ 5,000 ਤੁਹਾਨੂੰ ਦਊਂਗਾ ਕੀ ਤੁਸੀਂ ਚੁਕਾਲੋਗੇ ਉਹਨੂੰ ਨਹੀਂ ਜੀ ਨੁਕਸਾਨ ਆ ਜੀ ਉਹ 'ਚ ਉਹ 'ਚ ਕੀ ਨੁਕਸਾਨ 5,000 ਜੇ ਮੰਨ ਉਹਨੂੰ ਕੋਲ ਲਿਆ ਅਤੇ 35,000 ਤੁਹਾਡਾ 4,000 ਰੁਪਏ ਲੱਗ ਜਾਣਾ ਉੱਥੇ ਬਿਜਾਈ ਕਰਦੇ ਬਚਿਆ ਗਿਆ ਉਹ ਖਾਦ ਚੁੱਕੇਗੀ ਫਾਇਦਾ ਕੋਈ ਕੋਈ ਫਾਇਦਾ ਉਹ ਐਕਚੁਅਲੀ ਕੀ ਹੈ ਕਿ ਜਿਹੜੀ ਆਪਾਂ ਜਿੰਨੀ ਆਪਾਂ ਸਭ ਕੁਝ ਕੱਢੀ ਜਾਵਾਂਗੇ ਹਾਂਜੀ ਹਾਂਜੀ ਜਿਹੜੀ ਪਰਾਲੀ ਆ ਚਾਹੇ ਨਾੜ ਆ ਚਾਹੇ ਖੋਰੀ ਆ ਉਹ ਜ਼ਮੀਨ 'ਚੋਂ ਤਾਂ ਲੈ ਰਿਹਾ ਨਾ ਕੁਛ ਬਿਲਕੁਲ ਬਿਲਕੁਲ ਅਤੇ ਜੇ ਆਪਾਂ ਵਾਪਸ ਨਹੀਂ ਕਰਾਂਗੇ ਤਾਂ ਫਿਰ ਉਹਦੇ 'ਤੇ ਤਾਂ ਪ੍ਰੋਬਲਮ ਰਹੇਗੀ ਬਿਲਕੁਲ ਸੋ ਸਾਡੇ ਨਾਲ ਡਾਕਟਰ ਰਵਿੰਦਰ ਸਿੰਘ ਜਿਹੜੇ ਕਿ ਬਲਾਕ ਖੇਤੀ ਬੜੇ ਅਫਸਰ ਨੇ
ਅਸੀਂ ਦੇਖੋ ਜਿਸ ਤਰ੍ਹਾਂ ਅੱਜ ਇੱਥੇ ਕੈਂਪ ਲਾਇਆ ਹੋਇਆ ਵਾ ਅਤੇ ਆਪਾਂ ਆਪਣੇ ਪੂਰੇ ਸਟਾਫ ਨੂੰ ਹਦਾਇਤ ਵੀ ਕੀਤੀ ਹੋਈ ਆ ਕਿ ਜਿੰਨਾ ਚਿਰ ਕਣਕ ਬੀਜਣੀ ਜਾਣੀ ਉਹ ਤੋਂ ਪਹਿਲਾਂ ਪਹਿਲਾਂ ਕੈਂਪ ਜਿਹੜੇ ਲਾਏ ਲਗਾਏ ਜਾਣੇ ਆ ਔਰ ਕੋਈ ਵੀ ਪਿੰਡ ਇਹੋ ਜਿਹਾ ਰਹਿਣ ਨਹੀਂ ਦੇਣਾ ਜਿੱਥੇ ਕੈਂਪ ਜਿਹੜਾ ਉਹ ਨਾ ਲੱਗੇ ਬਿਲਕੁਲ ਅਤੇ ਜਿਹੜੇ ਲਾਭ ਇਹਨਾਂ ਨੇ ਦੱਸੇ ਆ ਉਹ ਦੂਜੇ ਜ਼ਿਮੀਂਦਾਰ ਤੱਕ ਪਹੁੰਚਾਵਾਂਗੇ ਮੈਨੂੰ ਇਹ ਬੜੀ ਖੁਸ਼ੀ ਵੀ ਹੋਈ ਆ ਇਹ ਜ਼ਿਮੀਂਦਾਰਾਂ ਨੂੰ ਦੇਖ ਕੇ ਵੀ ਜਿਹੜੇ ਪਰਾਲੀ ਨੂੰ ਅੱਗੇ ਕਹਿੰਦੇ ਵੀ ਅਸੀਂ ਬਹੁਤ ਘੱਟ ਲਾਉਂਦੇ ਹਾਂ ਅਤੇ ਉਹਦੇ ਵੈਸੇ ਤਾਂ ਜਿਹੜੇ ਹੋਰ ਦੋ ਚਾਰ ਜ਼ਿਮੀਂਦਾਰ ਹੋਣਗੇ ਦੱਸ ਅਸੀਂ ਮੈਨੂੰ ਲੱਗਦਾ ਵਾ ਵੀ ਇਸ ਪਿੰਡ ਦੇ ਵਿੱਚ ਕੋਈ ਵੀ ਜ਼ਿਮੀਂਦਾਰ ਇਸ ਵਾਰੀ ਜਿਹੜਾ ਵਾ ਪਰਾਲੀ ਨੂੰ ਅੱਗ ਨਹੀਂ ਲਾਊਗਾ ਇਹ ਆਪਾਂ ਤੁਹਾਨੂੰ ਪੂਰੀ ਆਪਾਂ ਮਿਹਨਤ ਕਰਾਂਗੇ ਅਤੇ ਇਹਨਾਂ ਤੋਂ ਵੀ ਆਸ ਰੱਖਦੇ ਹਾਂ ਵੀ ਜੋ ਆਪਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਸਾਡੀ ਉਹ ਬੇਨਤੀ ਜ਼ਰੂਰ ਮੰਨਣਗੇ ਬਹੁਤ ਬਹੁਤ ਧੰਨਵਾਦ ਸੋ ਕਿਸਾਨ ਵੀਰੋ ਜਿਵੇਂ ਕਿ ਸਾਰਿਆਂ ਦਾ ਆਪਾਂ ਤਜਰਬਾ ਦੇਖਿਆ ਹੀ ਆ ਕਿ ਇਹਦੇ ਜਿਹੜੀ ਤਕਨੀਕ ਸਭ ਜਿਹੜੀ ਮਲਚਿੰਗ ਟੈਕਨੀਕ ਆ ਜਿਹਨੂੰ ਆਪਾਂ ਸਰਫਸ ਸੀਡਿੰਗ ਵੀ ਹੁਣ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹਨੂੰ ਤਕਨੀਕ ਦਾ ਜਿਹੜਾ ਨਾਂ ਦਿੱਤਾ ਗਿਆ ਉਸ ਦੇ ਨਾਲ ਉਹਨਾਂ ਨੇ ਇੱਕ ਮਸ਼ੀਨ ਵੀ ਜਿਹੜੀ ਆ ਜਿਹੜੀ ਉਹ ਦਿੱਤੀ ਆ ਜਿਹੜੀ ਕਿ ਟਰੈਕਟਰ ਦੇ ਨਾਲ ਲਾ ਕੇ ਜਿਹੜੀ ਉਹਨੂੰ ਖਿਲਾਰ ਦੇਗੀ ਪਰ ਮੇਰਾ ਖਿਆਲ ਆ ਕਿ ਜ਼ਿਮੀਂਦਾਰ ਜੇ ਕੋਈ ਛੱਟਾ ਚੰਗੀ ਤਰ੍ਹਾਂ ਦੇਣਾ ਚਾਹੁੰਦਾ ਦੇ ਸਕਦਾ ਵਾ ਅਤੇ ਉਹ ਛੱਟਾ ਇਹ ਹੱਥ ਨਾਲ ਹੀ ਬੜਾ ਵਧੀਆ ਆ ਜਾਂਦਾ ਵਾ ਉਹ 'ਚ ਉਹਨੂੰ ਮਸ਼ੀਨ ਦੀ ਲੋੜ ਵੀ ਨਹੀਂ ਪਏਗੀ ਸੋ ਕਿਸਾਨ ਵੀਰੋ ਇਹ ਜਿਹੜਾ ਅੱਜ ਦਾ ਜਿਹੜਾ ਤਜਰਬਾ ਇੱਕ ਮੇਰੇ ਖਿਆਲ ਕਾਫੀ ਲਾਹੇਵੰਦ ਸਾਬਤ ਹੋਏਗਾ ਕਿਉਂਕਿ ਸਾਡੀ ਜਿਹੜੀ ਅੱਗ ਆ ਪਰਾਲੀ ਦੀ ਸਾਂਭ ਸੰਭਾਲ ਆ ਉਹ ਆਪਾਂ ਜਿਹੜੀ ਆ ਇਸ ਵਾਰੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਨੇ ਵੀ ਆਦੇਸ਼ ਦਿੱਤੇ ਨੇ ਕਿ ਜ਼ਿਲ੍ਹਾ ਗੁਰਦਾਸਪੁਰ ਨੂੰ ਆਪਾਂ ਜ਼ੀਰੋ ਬਰਨਿੰਗ ਕਰਨਾ ਵਾ ਸਟਾਫ ਵੀ ਸਾਰਾ ਇਸ ਸੰਬੰਧੀ ਜਿਹੜਾ ਵਾ ਪੂਰੀ ਤਨਦੇਹੀ ਨਾਲ ਲੱਗਾ ਵਾ ਸੋ ਸਾਰਿਆਂ ਦਾ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਮਜੀਤ ਸਿੰਘ ਉਹਨਾਂ ਦਾ ਜਗਵੀਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਸਾਡੇ ਸਾਰੇ ਜਿਹੜੇ ਆ ਕਿਸਾਨ ਵੀਰਾਂ ਦਾ ਆਪਾਂ ਇਹ ਧਈਆ ਕਰਨਾ ਕਿ ਐਰਕੀ ਬਿਲਕੁਲ ਨਹੀਂ ਆਪਾਂ ਅੱਗ ਨਹੀਂ ਲਾਉਂਦੇ ਨਹੀਂ ਅਸੀਂ ਠੀਕ ਹੈ ਜਿਹੜਾ ਮਾੜਾ ਮੋਟਾ ਜਿਹੜਾ ਕੋਈ ਇਹੋ ਜਿਹਾ ਹੈਗਾ ਵਾ ਉਹ ਬੰਦਾ ਵੀ ਬਾਹਰ ਪਤਾ ਲੱਗ ਜੂਗੀ ਠੀਕ ਹੈ ਆਹ ਬੰਦਾ ਹੈਗਾ ਵਾ ਠੀਕ ਹੈ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੇਕਰ ਤੁਹਾਨੂੰ ਚੰਗੀ ਲੱਗੀ ਹੈ ਗੱਲਬਾਤ ਜਾਣਕਾਰੀ ਚੰਗੀ ਲੱਗੀ ਆ ਇਹਨੂੰ ਜ਼ਰੂਰ ਗਾਂਹ ਸ਼ੇਅਰ ਕਰਿਓ ਲਾਈਕ ਕਰਿਓ ਅਤੇ ਯੂਟਿਊਬ ਚੈਨਲ ਜਿਹੜਾ ਵਾ ਮਹਿਕਮੇ ਨੂੰ ਚਲਾਇਆ ਜਾ ਰਿਹਾ ਕਿਉਂਕਿ ਇਹਦਾ ਮੇਨ ਮਕਸਦ ਇਹੀ ਹੈ ਕਿ ਆਪਾਂ ਨੌਜਵਾਨਾਂ ਤੱਕ ਪਹੁੰਚੀਏ ਕਿਉਂਕਿ ਸਾਡੇ ਨੌਜਵਾਨ ਜਿਹੜੇ ਉਹ ਗੇਮ ਚੇਂਜਰ ਹੁੰਦੇ ਆ ਕਿਸੇ ਵੀ ਨਵੀਂ ਟੈਕਨੋਲੋਜੀ ਨੂੰ ਅਪਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਵਾ ਅਤੇ ਫਿਰ ਆਪਾਂ ਜਿਹੜਾ ਵਾ ਇਸ ਤਕਨੀਕ ਜਿਹੜੀ ਸਾਡੀ ਜਿਹੜੀ ਆ ਕਿਉਂਕਿ ਅੱਜ ਅਸੀਂ 10-20 ਫਾਰਮਰ ਨਾਲ ਮਿਲੇ ਹਾਂ ਇਹ ਪਤਾ ਨਹੀਂ ਕਿੰਨੀ ਮਲਟੀਪਲੀਕੇਸ਼ਨ ਹੋਈ ਨਹੀਂ ਹੈ ਜਿਹੜੀ ਜਾਣਕਾਰੀ ਹੈ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ